ਅਸਲਾਮ ਵਾਲੇਕੁਮ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਇਸਾਰ ਮੋਟਰਾਂ ਦੇ ਟਰੈਕਟਰਾਂ ਦੀ ਪਰਫਾਰਮੈਂਸ। ਆਹ ਪਹਿਲਾਂ ਜੀ ਜਿਹੜਾ ਟਰਬੋ ਇੰਸਟਾਲਡ ਆ, ਹੋਰ 47 ਦਾ ਸੀ, ਇੰਜਣ ਦਾ 4 ਸਿਲੰਡਰ ਆ, ਏਅਰਲਾਈਨ ਚੇਂਜ ਆ, ਟਰਬੋ ਇੰਸਟਾਲਡ ਆ। ਇਹ ਲੱਗਾ ਜੀ ਚਾਪਰ ਚੱਲਣ, ਅੱਜ ਕਣਕ ਦੀ। ਦੂਸਰਾ ਟਰੈਕਟਰ ਵੀ ਆ ਗਿਆ, ਉਹਦਾ ਵੀ ਦੁਕਾਨ ਦਿਖਾ ਦਿੰਦੇ ਹਾਂ। ਉਹ ਦੂਸਰਾ ਟਰੈਕਟਰ ਆ ਜਿਹੜੀ ਤੁਹਾਨੂੰ ਪਹਿਲੇ ਵੀਡੀਓ ਦਿਖਾਈ ਸੀ, ਤਿਆਰ ਹੋ ਰਿਹਾ ਸੀ, ਇਹ ਵੀ ਤਿਆਰ ਹੋ ਕੇ ਆ ਗਿਆ। ਇਹਦਾ ਵੀ ਤੁਹਾਨੂੰ ਪਰਫਾਰਮੈਂਸ ਦਿਖਾਉਂਦੇ ਹਾਂ। ਇਹ ਵੀ 4 ਸਿਲੰਡਰ, ਇਹਦੇ ਵਿੱਚ ਕਾਫੀ ਮੋਡੀਫਿਕੇਸ਼ਨ ਕੀਤੀ ਗਈ ਆ। ਇਹ ਤੁਸੀਂ ਦੇਖ ਸਕਦੇ, ਇਹ ਤਾਂ ਮਗਰ ਵੀ ਚਾਪਰ ਮਸ਼ੀਨ ਆਏ ਤੋਂ ਸ਼ੁਰੂ ਕਰ ਲਾ, ਕੋਈ ਨਹੀਂ ਟੈਨਸ਼ਨ। ਦੂਸਰਾ ਟਰੈਕਟਰ ਉਹ ਤਾਂ ਚੱਲ ਰਿਹਾ, ਇਹਦਾ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤਾਂ ਸਪੈਸ਼ਲੀ ਤਿਆਰ ਹੋਇਆ ਨਾ ਇਸ ਸੀਜ਼ਨ ਦੇ ਵਿੱਚ, ਪਿਛਲੇ ਸਾਲ ਵੀ ਚੱਲਿਆ ਸੀ, ਇਸ ਸੀਜ਼ਨ ਦੇ ਵਿੱਚ ਵੀ ਇਹਨਾਂ ਨੇ ਕਾਫੀ ਇਹਦੀ ਚੇਂਜਿੰਗ ਕੀਤੀ ਗਈ। ਇਸ ਸਾਲ ਉਹਨਾਂ ਨੇ ਏਅਰਲਾਈਨ ਵੀ ਨਹੀਂ ਲਗਾਈ, ਲੋਕ ਦੋ ਦੋ ਏਅਰਲਾਈਨਾਂ ਲਗਾਉਂਦੇ, ਰੁਚੀਆਂ ਕੱਢ ਕੇ ਲਗਾਉਂਦੇ ਨੇ। ਇਹਦਾ ਦੇਖ ਲਓ ਉਸਤਾਦ, ਉਹਨਾਂ ਨੇ ਇਹਨੂੰ ਬਸ ਸਿੰਪਲ ਜਿਹਾ ਕੰਮ, ਏਅਰਲਾਈਨ ਦੇ ਉੱਤੇ ਕੁਛ ਵੀ ਨਹੀਂ ਲਾਇਆ। ਇਹ ਤੁਸੀਂ ਦੇਖ ਸਕਦੇ, ਥੋੜ੍ਹੇ ਦਿਨ ਪਹਿਲੇ ਮੈਂ ਵੀਡੀਓ ਪਾਈ ਸੀ ਇਹਦੀ, ਆਹ ਟਾਇਰ ਸ਼ਾਇਰ ਇਹਨੂੰ ਨਵੇਂ ਚੜ ਕੇ, ਮਾਸ਼ਾਅੱਲਾ 18 ਚਾਰ ਦੀ ਇਹਦੇ। ਇਹ ਵੀ ਚੱਲਦਾ ਤਾਂ ਫਿਰ ਇਹਦਾ ਵੀ ਦਿਖਾਉਂਦੇ ਹਾਂ। ਲੱਗੇ ਨੇ ਸਟਾਰਟ ਕਰਨ, ਦਾਦਾ ਦੇ ਜੀ ਮਿਹਨਤ ਨੂੰ ਸਲਾਮ ਆ।
ਭਾਈ ਮੁਰਤਜ਼ਾ ਬਹੁਤ ਮਿਹਨਤੀ ਬੰਦੇ ਔਰ ਪੂਰਾ ਜ਼ੋਰ ਲਗਾ ਦਿੰਦੇ ਟਰੈਕਟਰ ਤਿਆਰ ਕਰਨ ਦੇ। ਇੱਕ ਦਿਨ ਹੋਰ ਗੱਲ ਦੱਸਦਾ ਜਾਵਾਂ, ਇਹ ਜਿਹੜੀਆਂ ਚਾਪਰਾਂ ਨੇ ਵੀ ਉਹਨਾਂ ਨੇ ਖੁਦ ਹੀ ਤਿਆਰ ਕੀਤੀਆਂ, ਸਾਰੀਆਂ ਮੁਕੰਮਲ ਰਿਪੇਅਰ ਕਰਦੀਆਂ। ਪਹਿਲੀ ਟਰਾਲੀ ਫੁੱਲ ਹੋ ਗਈ ਸੀ, ਹੁਣ ਲੱਗੇ ਹਾਂ ਜੀ ਇੱਥੇ ਉਤਾਰਨ ਡੇਰੇ ਦੇ ਕੋਲ।
ਪਹਿਲਾਂ ਵੀ ਟਰੈਕਟਰ ਸਰਦਾ ਨੇ ਪਹਿਲਾਂ ਮੋਡੀਫਾਈ ਕੀਤਾ ਸੀ, ਦੂਸਰਾ ਵੀ ਹੁੰਦਾ ਫਿਰ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।